ਮਾਦਲਾਨੀ ਤੂੰ ਸਮਝਾ ਦੇ ਇਹਨੂੰ ਕੁਛ, ਮੇਰਾ ਮੁੰਡਾ ਤਾਂ ਜਮੀ ਨਹੀਂ ਕੋਈ ਕਰਦਾ। ਇਹਦੀ ਮੰਮੀ ਕਹੂ ਟਿੰਕੂ ਜੀ ਆ ਮੇਰਾ ਮੁੰਡਾ ਆ ਕਰੂ, ਮੇਰਾ ਮੁੰਡਾ ਆ ਕਰੂ, ਮੈਨੂੰ ਲੱਗਦਾ ਮੇਰਾ ਮੁੰਡਾ ਕੁਛ ਵੀ ਨਹੀਂ ਕਰਦਾ, ਵਿਹਲਾ ਰੂਹੂ ਜਾ ਮੈਂ, ਮੇਰੀ ਦੁਕਾਨ ਦਾ ਹੀ ਛਡਾਊ ਜੀ ਬਸ, ਗੱਲ ਨਹੀਂ ਬਾਤ ਨਹੀਂ। ਮਾਦਲਾਨੀ ਤੂੰ ਕਰ ਦੇ ਕਿਰਪਾ, ਤੂੰ ਸਮਝਾ ਦੇ ਹੁਣ ਮੈਂ ਉਹਨੂੰ ਕਿੱਥੋਂ ਲੈ ਦਾਂ ਦੇਗਾ ਸਕੂਟਰ ਹੋਇਆ ਜਾ, ਮੈਂ ਮਰ ਜੂ, ਮੈਂ ਮਰਨੂੰ ਜੀ ਕਰਦਾ ਮੇਰਾ ਨਾ। ਪੂਰੇ ਨੇ ਗਏ? ਹਾਂ ਜੀ ਹਾਂ ਜੀ ਪੂਰੇ ਨੇ। ਬਸ ਠੀਕ ਹੈ ਤੁਹਾਡਾ ਨੀਲਾ ਸਾਹਿਬ ਹੁਣ। ਮਾਦਲ ਲਾਨੀ ਅੱਜ ਕਿਰਪਾ ਕਰਤੀ, ਬਹੁਣੀ ਹੋ ਗਈ ਪਹਿਲੀ। ਰੋਮੀ ਸੱਸਾ। ਹਾਂਜੀ ਲਾਂਗਾ। ਬਸ ਲਾਓ। ਜਮਾ ਬੱਗ ਬੱਗ ਤੁਸੀਂ ਦੱਸੋ। ਨਜ਼ਾਰੇ ਲੋੜਦਾ। ਨਜ਼ਾਰੇ ਕਾਹਦੇ ਨੇ ਨਜ਼ਾਰੇ, ਤੁਹਾਨੂੰ ਨਜ਼ਾਰੇ ਲੱਗਦੇ ਨੇ, ਮੈਂ ਤਾਂ ਬਾਲਾ ਜਦੇ ਔਖਾ। ਤੂੰ ਤਾਂ ਔਖਾ ਔਖਾ ਦਾ ਸੀ ਆ, ਕਿਹੜਾ ਦਿਨ ਦਾ ਇਕੱਠਾ ਢੋਣਾ ਖੇਤਾਂ 'ਚ। ਉਹ ਮਿੰਟ ਮੀ ਲਾਦ ਨੇ ਬਾਅਦ ਦੁਖੀ ਕਰ ਰੱਖਿਆ, ਬੈਠ ਤੈਨੂੰ ਮੈਂ ਦੱਸਾਂ। ਲਾਲਾ ਇੰਨਾ ਦੁਖੀ ਕਿਉਂ ਹੈ? ਸੁਣ ਲੈ ਪਰ ਦੱਸਿਆ, ਮੈਂ ਤਾਂ ਬਾਹਰ ਚੱਜ ਦੁਖੀ ਹਾਂ, ਮੇਰੇ ਤਾਂ ਲਾਦ ਬਾਹਲੀ ਗੰਦੀ ਨਿਕਲ ਗਈ, ਮੇਰੇ ਤਾਂ ਗਈ ਨੀ ਉਹ, ਪਤਾ ਨੀ ਕੀ ਗੱਲ ਹੈ। 1.5 ਲੱਖ ਮੈਂ ਬੁਲਟ ਲਾਦਾ, ਹਜੇ ਵੀ ਕਹਿੰਦਾ ਮੈਨੂੰ ਸਕੂਟਰ ਛੋਟੇ ਜਿੱਟਾਂ ਨੇ ਔਖਾ ਕਰ ਰੱਖਿਆ, ਮੈਂ ਤਾਂ ਜਿੱਟਾਂ ਨੇ ਮੇਰਾ ਜਿਉਣ ਤੋਂ ਕਰ ਰੱਖਿਆ, ਮੈਂ ਤਾਂ ਦੁਕਾਨ ਦੇ ਅਸਲੇ ਬੈਠਾ ਇੱਥੇ। ਤੂੰ ਲੈ ਦੇ ਉਹਨੂੰ ਬਥੇਰਿਆਂ, ਤੂੰ ਗੰਢਾ ਵੜਦਾ ਬਥੇਰੇ ਪੈਸੇ ਨੇ ਤੇਰੇ ਕੋਲ। ਲੈ ਤਾਂ ਦੀਮਾ, ਉਹਨਾਂ ਦਾ ਸਕੂਟਰ ਮੰਗਦਾ, ਉਹੀ ਨੰਬਰ ਮੰਗਦਾ, ਮੇਰਾ ਮੁੰਡਾ ਜਿੱਟਾਂ ਪਿੱਛੇ ਲੱਗ ਗਿਆ, ਉਹ ਜੇ ਹੱਲ ਹੁੰਦਾ ਹੁੰਦਾ ਮੈਂ ਹੱਲ ਕਰਦਾ, ਉਹਦਾ ਹੱਲ ਹੁੰਦਾ ਨੀ। ਤਾਂ ਫਿਰ ਤੂੰ ਹਿਆਰ ਦਾ ਲੈ ਬੈਠੋ, ਹੁਣ ਮੈਨੂੰ ਬਿਸਕੁਟਾਂ ਦੇ ਡੱਬਿਆਂ ਦੇ, ਮੈਂ ਤਾਂ ਘਰ ਨੂੰ ਜਾਵਾਂ, ਰਿਸ਼ਤੇਦਾਰ ਆਏ ਬੈਠੇ। ਓਮ ਜੈ ਜਗਦੀ ਸ਼ਹਿਰੇ, ਇਹ ਤਾਂ ਗਏ ਨੀ ਕਾਲਜ, ਕੱਲ ਵੀ ਨਹੀਂ ਗਿਆ। ਸੈਂਟੀ ਕੀ ਕਰਦਾ, ਕੀ ਨਾ ਇਹ ਪਾਪਾ? ਹਾਂਜੀ ਪੈਸੇ ਦਿਓ। ਕੀ ਕਰਨਾ ਪੈਸੇ ਦਾ, ਤੂੰ ਕਾਲ ਨਹੀਂ ਆ ਤਾਂ ਦੋ ਨਾ। ਮੈਂ ਫੋਨ ਦੇ ਕੇ ਆਇਆ ਤਰਾ, ਲੱਗਦਾ ਫਿਲਮ ਦਾ। ਤੂੰ ਮੈਂ ਕਰ ਮੈਨਾਂ ਸੌਦਾ ਨਾ ਚੱਲ, ਮੈਂ ਸੌਦਾ ਸੌਦਾ ਲੈ ਜਾਂਦਾ, ਬੇਇੱਜ਼ਤੀ ਹੁੰਦੀ ਆ। ਕਾਲ ਚੱਲ ਨਾ, ਮੈਂ ਕਾਲ ਜਾ ਜਾਵਾਂ। ਮੈਂ ਸਕੂਟਰ ਨਾਲ ਸਕੂਟਰ ਲਵਾ। ਸਕੂਟਰ ਕੀ ਕਰਨਾ, ਮੈਂ 1.5 ਲੱਖ ਇਹਦੇ ਲਾਇਆ ਪਿਆ ਹੈ। ਮੈਂ ਕੋਈ 11-11 ਦਾ ਸਕੂਟਰ ਲੈਣਾ ਜਿਹੜਾ ਉਹਨਾਂ ਦੇ ਮੁੰਡੇ ਦਾ ਹੋਇਆ। ਓਹੋ ਜੱਟ ਨੇ ਤਾਂ ਉਹਨਾਂ ਦੇ ਪਿੱਛੇ ਲੱਗਣਾ ਪਿਆ, ਤੈਨੂੰ ਕਿੰਨੇ ਵਾਰ ਸੁਣਿਆ ਮੈਂ। ਮੈਂ ਤਾਂ ਨਹੀਂ, ਤੂੰ ਮਾਤਾ ਨਾਲ ਹੀ ਜਾਇਆ ਜਾਇਆ ਕਰਿਆ ਕਰ, ਹੋਰ ਤਾਂ ਕੋਈ ਤੈਨੂੰ ਹੁੰਦਾ ਨਹੀਂ, ਤੂੰ ਜ਼ਿੰਦਗੀ ਨੂੰ ਕੁਛ ਨਹੀਂ ਕਰਨਾ। ਫਿਰ ਮੈਂ ਕਾਲ ਨਹੀਂ ਕਰਿਆ, ਕਾਲ ਕਿਉਂ ਨਹੀਂ ਆਉਂਦਾ? ਠੀਕ ਆਏ ਕਰ, ਫਿਰ ਚੱਲ ਸੱਦਾ ਲੈਣ ਦੀ। ਮੈਂ ਸੱਦਾ ਲੈਣ ਦੀ, ਇਹਦਾ ਬੇਇੱਜ਼ਤੀ ਹੁੰਦੀ ਹੈ ਮੇਰੀ। ਕਹਿੰਦਾ ਕਿਹੜਾ ਗੱਡੀ ਭਰ ਲਿਆ ਸਮਾਨ ਦੀ, ਗੱਡੀ ਭਰ ਲਿਆ ਨਾਲ ਹੋਆ। ਰੱਜ ਤੇ ਮੇਰੀ ਸਾਹ ਤੋਂ ਹੀ ਪੈਸੇ ਨਿਕਲਦਾ ਫਾਲਤੂ। ਮੈਂ ਦੱਸੂ ਮੰਮੀ ਨੂੰ, ਮੰਮੀ ਨੂੰ ਦੱਸਣਾ ਤਾਂ, ਮੰਮੀ ਨੂੰ ਦੱਸਣਾ ਤਾਂ, ਦੱਸੂ ਮੰਮੀ ਨੂੰ। ਫਿਰ ਵਿਆਹ ਕਰ ਦੂੰਗੇ ਤਾਂ ਬਾਅਦ ਨਹੀਂ ਸੁਧਰਿਆ ਤੂੰ, ਆਇਆ ਕਿਉਂ ਵਿਆਹ ਕਰ ਦੇਗਾ, ਤੂੰ ਚੁੱਪ ਕਰ ਕਾਲ ਜਾ ਕਰ। ਮੈਂ ਕਾਲ ਨਹੀਂ ਕਰਦਾ, ਛੱਡਦਾ ਮਰੂਤੀਆਂ ਨੂੰ ਰੋੜ ਤੇ, ਜਾਵੇ ਚੁੰਗੀਆਂ ਹਿਰਨ ਵਾਂਗੂ ਭਰਦਾ, ਕਿੰਨੇ ਦਾ ਲੈਣਾ ਫਿਰ ਸਕੂਟਰ? ਆਵਣ ਦਿੰਦੇ ਸਕੂਟਰ ਬਾਈ, ਇਹਦਾ ਡੈਡੀ ਆ ਪੁਰਾਣਾ ਤਿਆਰ ਕਰਵਾਇਆ,
ਨੰਬਰ ਨੰਬਰ ਸਾਰਾ ਨੰਬਰ ਹਾਂ ਖਾਸ ਮਾ ਰੰਗ ਵੀ ਕੱਬਾ ਜਾਂ ਚੱਕੀ ਫਸਦਾ ਹੈ ਨਹੀਂ ਆ ਫਿਰ ਬਈ ਰਾਜੇ ਦੀ ਕੋਈ ਦਾ ਮੁੱਲ ਕੋਈ ਨਹੀਂ ਉਹ ਐ ਕਾਗੇ ਮਹਾ ਇੱਕ ਪਾਸੇ ਤਾਂ 1.5 ਲੱਖ ਦਾ ਸੰਦ ਦੂਜੇ ਪਾਸੇ 15,000 ਦਾ ਫੱਟੀ ਪਹੁੰਚ ਕੇ ਰੱਖ ਦਿੱਤਾ ਜੀ ਅਬੇ ਦੇਖਦਾ ਨਹੀਂ ਕੋਈ 1.5 ਲੱਖ ਨੂੰ ਕੀ ਲੈਣਾ ਹੈ ਤੇ ਸਕੂਟਰ ਦੀ ਗੱਲਾਂ ਹੁੰਦੀਆਂ ਨੇ ਇਹ ਗੱਲ ਹੈ ਪੁੱਤਾਂ ਵਿਚਾਉਂਦੇ ਲੋਕ ਖੜ ਕੇ ਹੋਰ ਪੁੱਤਾਂ ਵਾਂਗੂ ਰੱਖਿਆ ਹੋਇਆ ਤੇ ਡੇੜੀ ਦਾ ਚੱਲ ਹੋਰ ਹੈ ਮੇਲੇ ਚ ਅਮਰੂਦਾਂ ਮਰਾਦਾਂ ਨੂੰ ਕੋਈ ਨਹੀਂ ਪੁੱਛਦਾ ਹੁਣ ਤੂੰ ਮਿੱਤਰਾ ਗੱਲ ਇੰਨੀ ਕਹਿ ਜਿੱਥੋਂ ਦੀ ਲੰਘਦਾ ਹੈ ਦੁਨੀਆ ਖੜ ਖੜ ਦੇਖਦੀ ਹੈ ਆਈ ਆ ਬਾਈ ਫਿਰ ਲਾਈਏ ਯਾਰ ਫਿਰ ਲੈਕਚਰ ਬਾਈ ਚਲੋ ਯਾਰ ਲੇਟ ਹੋ ਰਿਹਾ ਹੈ ਚਲੋ ਚਲੋ ਹੋਰ ਫਿਰ ਆਪਾਂ ਲਾਈ ਆ ਜਾਓ ਆਏ ਸੈਂਟੀ ਚੱਲ ਚੱਲੀਏ ਤੁਸੀਂ ਜਾਓ ਮੈਂ ਕਿਹਾ ਓਏ ਯਾਰ ਚੱਲ ਗਿਆ ਮੇਰੇ ਚੱਲਿਆ ਕੀ ਹੋ ਗਿਆ ਚੱਲ ਚੱਲੀਏ ਲਾਈਏ ਉਹ ਚਲੋ ਆਪਾਂ ਚੱਲਦੇ ਆ ਫਿਰ ਆਪਾਂ ਆ ਜਾਓ ਚੰਗੀ ਬੇਇਜ਼ਤੀ ਹੋਈ ਜਾਂਦੀ ਆ 20 ਬੰਦਿਆਂ ਦੇ ਤੁਸੀਂ ਮੌਜਾਂ ਨਾਲ ਸੁੱਤੇ ਪਏ ਹੋਗੇ ਮੇਰਾ ਕੁੱਦਾ ਮੈਂ ਤਾਂ ਮਾਰ ਕੇ ਧੱਕਾ ਐਂ ਕਰ ਦਿੰਦਾ ਕੋਈ ਮੈਂ ਤਾਂ ਸਕੂਟਰ ਜਾਈਦਾ ਸਕੂਟਰ ਲੈ ਕੇ ਦੋ ਦਿਨ ਨੇ ਕਿਹਾ ਸੀ ਕਾਲਜ ਵਗ ਜਾ ਤੈਨੂੰ ਆ ਕੇ ਸ਼ਾਮ ਨੂੰ ਹੀਲਾ ਕਰੂੰ ਸਕੂਟਰ ਜਾਈਂਦੇ ਨੂੰ ਹਾਂ ਮੈਨੂੰ ਪਾਣੀ ਚਾਹੀਦਾ ਪਾਣੀ ਲੈ ਕੇ ਦੇ ਦੇਣਾ ਕੀ ਖਿਲਾਫ ਦੇਖ ਲੈ ਕੀ ਗੱਲਾਂ ਕਰਦਾ ਇਹ ਜਿਮ ਇਹ ਤਾਂ ਕੱਕਰ ਨਹੀਂ ਮੁੰਡਾ ਮਾਤਾ ਲਾਣੀ ਦੇਖ ਲੈ ਆ ਜਮਾਨਾ ਆ ਗਿਆ ਮੈਂ ਵੀ ਪਾਣੀ ਉਹਦੀ ਲੈ ਕੇ ਦੂੰ ਜਦੋਂ ਸਕੂਟਰ ਆਊਗਾ ਕਦੋਂ ਹੀਲਾ ਦਾ ਸਕੂਟਰ ਦਾ ਹੈਲੋ ਹਾਂਜੀ ਅਗਰਵਾਲ ਸਾਹਿਬ ਹਾਂਜੀ ਹਾਂਜੀ ਤੈਨੂੰ ਕੰਮ ਕਿਹਾ ਸੀ ਆਪਾਂ ਆ ਜਾਂਗੇ ਕੱਲ ਨੂੰ ਆਵਾਂ 6 ਵਜੇ ਤਿਆਰ ਲਿਓ ਐਂ ਨਹੀਂ ਠੀਕ ਹੈ ਦੇਖ ਖੜਾ ਅੱਖਾਂ ਮਾਰਦਾ ਮਾੜਾ ਜਿੱਦ ਨੂੰ ਆਉਰੇ ਤਾਂ ਅਰੇ ਉਰੋ ਮੁਰੋ ਮਾਰੂ
ਵੱਡਾ ਰਿਹਾ ਸੰਦ ਪੱਟੂ, ਮੈਨੂੰ ਲੱਗਦਾ ਕੱਲ੍ਹ ਦਿਲ 'ਤੇ ਲਾ ਗਿਆ। ਚੱਲ ਦੇਖਦਾ ਜਾ ਕੇ ਕਾਲਜ ਚੱਲਦਾ ਬੇਇੱਜ਼ਤੀ ਬਾਹਲੀ ਕਰੂ ਪਈ ਜਾਂਦਾ। ਕੀ ਹਾਲ ਹੈ? ਕੰਮ ਤਾਂ ਉਹਦਾ ਪਤਾ ਹੀ ਹੈ, ਦੇਖ ਲੈ ਯਾਰ। ਉਹ ਘੰਟੇ ਦਾ ਰੱਖਿਆ ਤੈਨੂੰ, ਬਾਅਦ ਚ ਤੁਰਿਆ ਸੀ ਪਿੰਡੋਂ ਉਹਦਾ ਬਾਈ, ਤੈਨੂੰ ਪਤਾ ਮੁੱਠਿਆ ਦਾ ਕਿੱਡਾ ਵੱਡਾ ਲੈ ਕੇ ਪਹਿਲਾਂ ਤਾਂ ਆਊਗੀ ਗੱਲ ਆ ਯਾਰ। 2.5 ਲੱਖ ਲਾਉਣਾ ਪੈਂਦਾ, 5-4 ਹਜ਼ਾਰ ਨਾਲ ਕੁਛ ਨਹੀਂ ਹੁੰਦਾ, ਉਹੀ ਤਾਂ ਗੱਲ ਆ। ਚਲੋ ਪਾਰਟੀ ਪੂਰੀ ਕਰਦੇ ਆ, ਲੈਕਚਰ ਲਾ ਕੇ ਪਹਿਲਾਂ ਚੱਲੋ ਯਾਰ। ਨਾ ਬਾਈ ਤੁਸੀਂ ਕਰ ਲਓ ਯਾਰ, ਉਹ ਆ ਯਾਰ ਨਾ ਫੇਰ ਕਰ ਲਾਂਗੇ ਆਪਾਂ। ਯਾਰ ਨਾ ਯਾਰ ਮੈਂ ਲੈਕਚਰ ਲਾਉਣਾ ਬਾਈ। ਹਾਂ ਚਲੋ ਚੰਗਾ, ਆ ਜਾ ਪਤਾ ਚੱਲੀ ਆ ਯਾਰ, ਲਾ ਲੈਂਦੇ ਦੇਖੀ ਮੂੰਹ ਥੱਲੇ ਕਰ ਲਿਆ ਹੁਣ ਆਉਂਦੇ ਹੋਏ। ਹਾਂ ਠੀਕ ਹੈ, ਬੜਾ ਬਜ਼ਾਰ ਮੈਂ ਕੀਤਾ। ਹੋਰ ਹੈ ਮਾਰ ਕੇ ਆਉਣਾ ਫਿਰ ਆਪਾਂ ਹੁਣ। ਹਾਂ ਗੇੜਾ ਪੱਕਾ ਚੱਲ, ਮੈਂ ਲਵਾ ਕੇ 2 ਲੱਖ ਰੁਪਿਆ ਜਾਮ ਘੱਟ ਹੈ ਅਸੀਂ ਨਿਕਲੋ ਹਟਾਤਾ ਸੁੰਦਰ ਸਮਾਨ ਆ ਗਿਆ ਤੂੰ ਵੀ ਖੁਸ਼ ਲੱਗ ਰਿਹਾ ਪੂਰਾ। ਮੈਂ ਕਹਿੰਦਾ ਰੂਹੀ ਖੁਸ਼ ਹੋਈ ਪਈ ਅੰਦਰੋਂ। ਹਾਂ ਵਧੀਆ ਕਾਲਜ ਨਿਆਰਾ, ਕਾਲਜ ਨਿਆਰਾ, ਕੁੜੀਆਂ ਬਣੀਆਂ ਦੇਖਦੀ। ਅੱਛਾ ਜੀ, ਕਿਵੇਂ ਸੋਹਣੀਆਂ ਤੇਰਾ, ਇਹ ਗੱਲਾਂ ਨੀ ਕਰਨੀਆਂ। ਠੀਕ ਆ, ਉੱਤੇ ਘੁੱਗੀ ਵਾਲ ਦਾ ਕੀ ਬਣਿਆ? ਘੁੱਗੀ ਵਾਲ ਤਾਂ ਬੇਚਾਰਾ ਇੰਝ ਕਰਕੇ ਖੜਾ ਰਿਹਾ ਨਾ, ਘੁੱਗੀ ਬਾਜ ਮੂਹਰੇ ਆਡੂ ਬਾਜ ਆ ਤਾਂ ਖੁੱਲ ਗਈ ਆ ਜੇ ਹੁਣ ਤਾਂ ਬਾਲੀ ਆਉਂਦੀ ਆ। ਮੈਂ ਤਾਂ 2 ਲੱਖ ਰੁਪਏ ਬੰਦ ਕਰਤੀ, ਚੱਲਾਂਗੇ ਬੈਠ ਦੁਕਾਨ ਤੇ। ਠੀਕ ਹੈ। ਤੇ ਗੱਲ ਇਹ ਹੈ ਵੀ ਆਪਾਂ ਨੇ ਬਾਹਣਾ ਦੀ ਵਾਹਣ ਹਨਾ, ਤੇ ਬੱਗੇ ਨੇ ਟਰੈਂਡ ਲਿਆਂਦਾ ਹੈਗਾ। ਹਾਂ ਉਹ ਗਾਣੇ ਦੇ। ਹਾਂ ਹਾਂ, ਤੇ ਮੈਂ ਉਹਨੂੰ ਪੁੱਛਿਆ ਸੀਗਾ, ਉਹਨੂੰ ਕੀਤਾ ਸੀ ਫੋਨ, ਉਹ ਕਹਿੰਦੇ ਭਾਈ ਲੈ ਜਾਓ ਜਿਹੜਾ ਮੈਂ ਨਵਾਂ ਜੌਂਡੀਅਰ ਲਿਆਂਦਾ। ਹਾਂ ਜੌਂਡੀਅਰ ਨਵਾਂ ਲੈ ਕੇ ਆਇਆ ਉਹ। ਹਾਂ ਹੁਣ ਜਿਹਦਾ ਹੱਥ ਨੇ ਵਾਜਿਆ ਤਾਂ ਦੇਖ ਲੈ, ਜੇ ਤੜਕੇ ਜਾਏਗਾ ਭਾਈ ਤਾਂ ਦੇਖ ਲੈ। ਬਾਪੂ ਮੈਨੂੰ ਹੱਥ ਨੇ ਫਿਰ ਮੈਂ ਨਾਲੇ ਹੋਰ ਵਿਜ਼ਨ ਕਰਨੀ ਤੀ, ਨਾਲੇ ਸਵੇਰੇ ਉੱਠ ਕੇ ਕਰਨੀ ਤੀ। ਫਿਰ ਤੂੰ ਐਂ ਕਰ, ਫਿਰ ਤੂੰ ਲੰਘ ਜਾ ਹੱਥ ਨੇ ਉਹਨਾਂ ਦੇ ਪਿੰਡ ਨੂੰ, ਬਿੰਟਲੇ ਵਗ ਜਾਈ, ਜਾ ਕੇ ਉੱਥੇ ਪੜ੍ਹੀ ਜਾਈ ਆਪਦਾ ਜਿਹੜਾ ਪੜ੍ਹਨਾ ਹੁੰਦਾ, ਤੜਕੇ ਉੱਠ ਕੇ ਬਸ ਸਕੂਟਰ ਖਾ ਕੇ ਟਰੈਂਡ ਹੱਕ ਲਈ। ਫਿਰ ਮੈਂ ਐਂ ਕਰੂੰ, ਹਾਂ ਫਿਰ ਪਹਿਲਾਂ ਕਾਲਜ ਹੀ ਜਾ ਸਿੱਧਾ ਉੱਧਰੋਂ। ਹਾਂ ਤੂੰ ਕਾਲਜ ਆ ਜਾਈ, ਟਰੈਕਟਰ ਕਾਲਜ ਹੀ ਕਰਾ ਲੂੰਗਾ। ਹਾਂ ਟੈਸਟ ਟੁਸਟ ਦੇ ਕੇ ਟਾਈਮ ਸਿਰ ਘਰ ਆ ਜਾਈ ਫਿਰ। ਹਾਂ ਹਾਂ ਬਸ ਮੈਂ ਅੱਜ ਤੂੰ ਮਤਲਬ ਵੀ 2:30 ਖਤਮ ਹੋ ਜੂਗਾ, ਅੱਧੇ ਘੰਟੇ ਘਰੇ 3 ਵਜੇ ਲਵੇ, ਕਿਤੇ ਨਹੀਂ ਖੜਦਾ। ਠੀਕ ਹੈ ਠੀਕ ਆ।
ਤੂੰ ਮੈਂ ਸਮੇਰੇ ਉਹਨਾਂ ਨੂੰ ਤਿਆਰੀ ਰੱਖੀ ਪੌੜੀ ਹਾਂ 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 ਉਹਨਾਂ ਨੇ ਤਾਂ ਕੀਤਾ ਫੋਨ ਬੰਨ ਸਾਰਾ ਕੁਝ ਪੁੱਛਿਆ ਉਹਨਾਂ ਨੇ ਕੀਤਾ ਹਾਂ ਉਹਨਾਂ ਨੂੰ ਪੁੱਛਿਆ ਹੈਗਾ ਉਹ ਕਹਿੰਦੇ ਭਾਈ ਲੈ ਜਾਓ ਉਹਨਾਂ ਨੇ ਸਵੇਰੇ ਜਾਣਾ ਰਿਸ਼ਤ੿ਆਰੀ ਚ ਉਹ ਕਹਿੰਦੇ ਫਿਰ ਕੋਈ ਸੰਭਾਉਣਾ ਨਹੀਂ ਡਰੇਟ ਨੂੰ ਵੀ ਤੜਕੀ ਨਾ ਪਊ ਹਾਂ ਵੀ ਫਿਰ ਸੰਭਾ ਜਾਏ ਬੰਦਾ ਟਾਈਮ ਸਿਰ ਆ ਜੇ ਠੀਕ ਹੈ ਨਾ ਫਿਰ ਅੱਜ ਲੈ ਆਉਣਾ ਕਿ ਅੱਜ ਕੰਮ ਕੰਮ ਉਹਨਾਂ ਨੂੰ ਕੋਈ ਟਿੱਟ ਰਾਹੀਂ ਅੱਜ ਥੋੜ੍ਹਾ ਕੰਮ ਹੈ ਉਹਨਾਂ ਨੂੰ ਠੀਕ ਹੈ ਹਾਂ ਤੇਲ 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 ਤਾਂ ਮੈਂ ਕਰ ਦੂੰ ਹਾਲੋ ਕੀ ਨਾ ਤੂੰ ਆਪ ਹੀ ਹਾਂ ਮੈਂ ਕਰ ਦੂੰ ਤੂੰ ਇਹਨੇ ਕੱਪੜਾਂ ਦੀ ਜਿਹੜਾ ਬਦਲ ਰੋਟੀ ਪਾਣੀ ਖਾ ਕੇ ਆਪਦਾ ਠੀਕ ਹੈ ਮੈਂ ਇੱਕ ਬੁੱਕ ਜੀ ਫੜ ਕੇ ਲਿਆਉਣੀ ਮੈਂ ਬੁੱਕ ਜੀ ਦੇ ਕੇ ਫਿਰ ਆਪਦੇ ਠੀਕ ਅਮਨ ਫਿਰ ਕਿੰਨੇ ਕਿਦਾ ਪੈ ਗਿਆ ਬਾਈ ਬਾਈ ਇਹ 10 ਦਾ ਪੈ ਗਿਆ ਵਿੱਚ ਆ ਬਾਕੀ ਨੂੰ ਤੈਨੂੰ ਪਤਾ ਹੋਰ ਲੱਗੂ ਹਜੇ ਹਾਂ ਐਂਪਲ ਆਉਣਾ 50,000 ਤਾਂ ਉਹਦੇ ਲੱਗ ਜੂ ਲਾ ਲਾਈ ਲੂਏ ਪਾਉਣੇ ਨੇ 20-30,000 ਉਹਦੇ ਲੱਗ ਜੂ ਕਿਉਂਕਿ ਆਗੇ ਹੈਂ ਖਸਮਾਂ ਲੈਂਦਾ ਲਿਆਂਦਾ ਵੀ 4x4 ਹੈ ਫਿਰ ਆਈ ਆ ਫਿਰ ਜਦੋਂ ਮੈਂ ਚੀਜ਼ ਲੈਣ ਨਹੀਂ ਬੈਠਾ ਬਾਪੂ ਕਹਿੰਦਾ ਫਿਰ ਵਧੀ ਲੈ ਮੈਂ ਚੱਲ ਭਾਈ ਨਾਲੇ ਫਿਰ ਕੰਮ ਕੁੰਮ ਕਰ ਲੈਣਾ ਗੁਰੀ ਨੇ ਆਇਆ ਹੈਂ ਗੁਰੀ ਕਿੱਧਰ ਆ ਗਿਆ ਉਹ ਇੱਧਰ ਫੋਨ ਚਲਾ ਕੇ ਲੰਘ ਗਿਆ ਜੀ ਆਪਣੇ ਨਾਲ ਅੱਟ ਦਾ ਹੋਊਗਾ ਸੀਗਾ ਗਰਮੀ ਹੁਣ ਗਰਮੀ ਲੱਗੀ ਜਾਂਦੀ ਯਾਰ ਚੱਲ ਮਰਜੀ ਬਾਈ ਤੇਰੀ ਜਾਓ ਗਰਮੀ ਦਾ ਕਣ ਲੱਗਦੀ ਹੈ ਇੱਕ ਤਾਂ ਜਾਂਡੀਅਰ ਨੀ ਫੂਕਰ ਕੀ ਇਹਦੀ ਪਤਾ ਨੀ ਆਏ ਦਿਨ ਇਹ ਖਰਾਬ ਹੋ ਜਾਂਦਾ ਆ ਗਿਆ ਹੋਰ ਚੱਲੀਏ ਬਾਲੀ ਖੋਜਾ ਹੋਇਆ ਨਾ ਕੀ ਗੱਲ ਹੋ ਗਈ ਉਸ ਦਾ ਜੋ ਬਾਲੀ ਗੱਲ ਤੈਨੂੰ ਪੱਖੇ ਨੂੰ ਪਰ ਰੱਖਿਆ ਚ ਫਿਰ ਆਪਾਂ ਖੇਤ ਚੱਲੀਏ ਟਰੈਕਟਰ ਪਗਾਣਾ ਤੈਨੂੰ ਪਾ ਕੇ ਸੁਣਾ ਕੇ ਵੀ ਆਵਾਂਗੇ ਅੱਛਾ ਮੈਂ ਬਾਹਰ ਹੀ ਖੜਾ ਇਸ ਗੱਲ ਮਰਿੰਦਰ ਵੀ ਨਹੀਂ ਲੈ ਗਿਆ ਚੱਲ ਗੱਲ ਕੀ ਹੋ ਗਈ ਗੱਲ ਦਾ ਬਾਲੀ ਵਜੋ ਹਾਂ ਨਜ਼ਾਰਾ ਆ ਗਿਆ ਪੂਰਾ ਕਿਵੇਂ ਆ ਜਿਹੜਾ ਆਪਾਂ ਟਰੈਕਟਰ ਲੈ ਕੇ ਆਏਗੀ ਹਾਂ ਉਹ ਮੇਰੇ ਦੋਸਤ ਦੀ ਉੱਥੇ ਕਿਤਾਬ ਆਪਣੇ ਗਾਗਾ ਹਾਂ ਅਤੇ ਉਹਨਾਂ ਨੇ ਸਾਂਝਲ ਵੀ ਕਿਤਾਬ ਆਪਣੇ ਲਿਆਉਂਦਾ ਉਹ ਅੱਖਾਂ ਲੱਗ ਕੇ ਉਹਨਾਂ ਲਾਲੇ ਦਾ ਮੁੰਡਾ ਨਹੀਂ ਹੈਗਾ ਹਾਂ ਉਹ ਮੱਚ ਗਿਆ ਦੇਖ ਕੇ ਉਹਨਾਂ ਨੇ ਲੱਗਿਆ ਪਤਾ ਵੀ ਟਰੈਕਟਰ ਲਿਆਉਂਦੇ ਨੇ ਬਾਹਲਾ ਨਜ਼ਾਰਾ ਆਇਆ ਮੈਂ ਤਾਂ ਫਿਰ ਉਹਨੂੰ ਮੈਂ ਉੱਥੋਂ ਕਹਿੰਦਾ ਮੈਂ ਹਜੇ 50,000 ਦਾ ਮੈਂ ਇਹਦੇ 'ਤੇ ਅਸੀਂ ਡੈੱਕ ਲਵਾਵਾਂਗੇ ਅਸੀਂ ਫਿਰ ਇਹਦੇ ਜਿਹੜੇ ਮੂਹਰੇ ਟਾਇਰ ਨੇ ਵੱਡੇ ਉਹਨਾਂ ਵਿੱਚ ਉਹ ਵੀ ਪਵਾਵਾਂਗੇ ਉਹ ਚਮਕਣੇ ਵਾਲੇ ਲਾਈ ਵੀਲ ਅੱਛਾ ਹਾਂ ਬਾਹਲਾ ਦਿਖਾਦਾ ਇਹ ਤਾਂ ਮੈਨੂੰ ਪੂਰਾ ਸਵਾਦ ਆ ਗਿਆ ਇੱਕ ਮਿੰਟ ਮੇਰੇ ਕੋਲ ਚੱਲੀ ਗਿਆ ਕੋਲੇ ਬੈਠ ਇੱਕ ਮਿੰਟ ਮੇਰੇ ਕਿਉਂ ਮੇਰੀ ਗੱਲ ਹੁਣ ਪੁੱਤ ਹੈਂ ਇਹ ਗੱਲ ਤੂੰ ਕਿਉਂ ਕਰਕੇ ਮੈਂ ਤੈਨੂੰ ਕਿਹਾ ਵੀ ਝੂਠ ਬੋਲ ਲੋਕਾਂ ਨੂੰ ਉਹ ਫਿਰ ਬਾਪੂ ਫਿਰ ਮੇਰੀ ਗੱਲ ਹੁਣ ਤੂੰ ਇੱਕ ਦਿਨ ਦੇ ਸਵਾਦ ਵਾਸਤੇ ਤੂੰ ਕਿੱਡਾ ਝੂਠ ਬੋਲ ਕੇ ਅਗਲੇ ਘਰੇ ਕਿੱਡਾ ਕਲੇਸ਼ ਪਊ ਹੁਣ ਨਾਲੇ ਤੈਨੂੰ ਪਤਾ ਤਾਂ ਮੁੰਡਾ ਕਲੇਸ਼ੀ ਹੈ ਪਰ ਮੈਨੂੰ ਮੈਂ ਤਾਂ ਉਹੀ ਕਹਿਦਾ ਤਿੰਨਾਂ ਨੂੰ ਮੈਂ ਚੱਲ ਮੈਨੂੰ ਕੀ ਪਤਾ ਵੀ ਐਂ ਉਹ ਕਰਨਗੇ ਫਿਰ ਜਦੋਂ ਮੈਂ ਨਹੀਂ ਹੁਣ ਜੇ ਅਗਲੇ ਨੂੰ ਪਤਾ ਲੱਗੂ ਵੀ ਇਹਨਾਂ ਕੋਲ ਆਏ ਹੈ ਕੱਲ੍ਹ ਨੂੰ ਤੂੰ ਕੀ ਲੈ ਕੇ ਜਾਏਂਗਾ ਤੂੰ ਜਹਾਜ਼ ਲੈ ਜਾਏ ਕੱਲ੍ਹ ਨੂੰ ਉਹਦਾ ਬਾਪੂ ਮੈਂ ਤਾਂ ਉਹੀ ਕਹਿਤਾ ਜਿੰਨਾਂ ਨੂੰ ਪੁੱਤ ਆਪਦੇ ਪੈਰ ਦੇਖ ਕੇ ਚੱਲੀ ਜਾਂਦਾ ਘਰ ਹੋਏ ਠੀਕ ਆ ਬਾਪੂ ਗੁੱਸਾ ਨਾ ਮੰਨੀ ਤੈਨੂੰ ਸਮਝਾ ਹੀ ਰਿਹਾ ਨਾ ਨਾ ਅੱਗੇ ਬਾਤ ਸਮਝਾ ਰਿਹਾ ਤੈਨੂੰ ਸਮਝ ਗੱਲ ਠੀਕ ਆ ਠੀਕ ਆ ਨਾ ਵੀ ਮੁੜ ਕੇ ਹਜੇ ਘਰਾਂ ਨੇ ਕੰਮ ਕਦੇ ਅਸੀਂ ਗਲਤ ਕਦੇ ਨਹੀਂ ਕਰਨੀ ਮੁੜ ਕੇ ਜਿਵੇਂ ਹੈਗੇ ਹਾਂ ਜਿਹੇ ਦੇਖਦੇ ਹਾਂ ਉਹ ਜਿਹੇ ਬਣ ਕੇ ਰਹੋ ਦਿਖਾਵਾ ਕਰਨ 'ਚ ਕੁਛ ਨਹੀਂ ਠੀਕ ਆ ਚੱਲ ਜਾ ਕੱਪੜੇ ਬਦਲ ਰੋਟੀ ਖਾ ਫਿਰ ਟਰੈਕਟਰ ਮੈਂ ਇਕੱਠੀ ਵੱਜ ਲਾਂਗੇ ਹਾਂ ਟਰੈਕਟਰ ਇਕੱਠੀ ਵੱਜ ਲਾਂਗੇ ਫਿਰ ਅਗਲਾ ਸਮਾਵਾਂਗਾ ਵੀ ਸਮਾਂ ਠੀਕ ਆ ਧੋ ਕੇ ਖੜਾ ਕਰਨਾ ਧੋ ਕੇ ਖੜਾ ਰੱਖਿਆ ਦੀ ਬਸ ਠੀਕ ਆ ਚੱਲ ਠੀਕ ਆ ਮੈਂ ਇੰਨੇ ਦਰਦਾ ਇਹਨੂੰ ਪਰ ਪੰਜਾਬ ਦੇ ਕਈ ਪਿੰਡਾਂ ਵਿੱਚ ਪਾਣੀ ਆਉਣ ਕਾਰਨ ਬਹੁਤ ਸਾਰੇ ਤਬਾਹੀ ਪ੍ਰਸ਼ਾਸਨ ਹੱਥ 'ਤੇ ਹੱਥ ਧਰ ਕੇ ਦੇਖ ਰਿਹਾ ਫੂਕਣਾ ਤੇ ਸੀਕ ਖਾਈ ਕਰ ਰਹੇ ਠੀਕ ਕਰ ਰਹੇ
ਇਹਨੂੰ ਅੱਗ ਲਾਊ ਮੈਂ ਹੁਣ। ਕਿਉਂ ਇਹ ਤੂੰ ਕੀ ਬਣਾ ਹੋ ਗਿਆ? ਬੇਇੱਜ਼ਤੀ ਹੋ ਗਈ ਸਾਰੇ ਕਾਲਜ ਦਾ ਚਾਚਾ। ਤੂੰ ਮਾਨ ਨਹੀਂ ਕਿਸੇ ਗੱਲਾਂ, ਜਿਹੜੀ ਚੀਜ਼ ਕਹਿਣਾ ਤੈਨੂੰ ਪਹਿਲੇ ਬੋਲ, ਤੈਨੂੰ ਹਾਜ਼ਰ ਕਰਦਾ ਮੈਂ। ਯਾਰ ਇਹਨੂੰ ਅੱਗ ਲਾ ਦੇ ਬਾਪੂ ਯਾਰ, ਮੈਂ ਤਾਂ ਫਿਰ ਕਹਿੰਦਾ ਫਿਰ ਤੂੰ ਚੱਕਰਾਂ ਵਾਂਗੂ ਬੋਲੀ ਜਾਂਦਾ ਗਾ। ਮੈਂ ਦਿਮਾਗ ਗਰਮ ਹੋਇਆ ਪਿਆ। ਕੀ ਗੱਲ ਕੀ ਹੋ ਗਈ ਰਸਤਾ ਦੇ ਮੈਨੂੰ? ਤੂੰ ਇਹ ਗੱਲਾਂ ਕਰਦਾ ਹੈ ਤੇਰੀਆਂ? ਮੈਨੂੰ ਨਹੀਂ ਪਤਾ ਯਾਰ, ਮੈਂ ਤਾਂ ਪ੍ਰਾਈਡ ਲੈ ਕੇ ਦੇ ਜਾਉਂਦੀ ਯਾਰ, ਹਰੇ ਰੰਗ ਦਾ। ਪਹਿਲਾਂ ਮੇਰੀ ਗੱਲ ਸੁਣ, ਹੋਰ ਤਾਂ ਗੱਲਾਂ ਨੇ ਗੱਲਾਂ। ਹਾਂਜੀ ਪਾਪਾ। ਯਾਦ ਯਾਰ ਕੀ ਲਈਏ? ਯਾਦ ਤੇਰੀ ਮੰਮੀ ਨਹੀਂ ਕਿਹਾ ਜਦ ਤੱਕ ਮੈਨੂੰ ਯਾਰ। ਮੰਮੀ ਨੂੰ ਮੈਂ ਦੱਸੂਗਾ, ਮੈਂ ਕਰਕੇ ਮੇਰੇ ਮਾਂ ਕਰ ਪੈਂਦੇ ਨੇ, ਮੈਂ ਨਾਲ ਪ੍ਰਾਈਡ ਨਹੀਂ ਲਾਉਂਦਾ। ਹੁਣ ਕੀ ਹਿੱਲਾ ਕਰਨਾ ਤੇਰਾ? ਪ੍ਰਾਈਡ ਲੈਣਾ। ਅੱਛਾ ਜੀ, ਫਿਰ ਐਂ ਕਰ ਤੂੰ। ਹਾਂਜੀ ਪਾਪਾ। ਤੂੰ ਬਾਂਸ ਹੀ ਲੈ ਲੈ ਕੇ ਲੋਟ ਤੇਰੇ ਟੈਟ ਨਾਲੇ ਹੋਰ ਨਿਕਲੇ ਤੂੰ ਘਰੋਂ ਨਿਕਲੇ ਇੱਥੋਂ। ਆਪ ਖਾਈ ਮੱਲੀ ਜਾਂਦੀ ਆ, ਮੈਂ ਸੁੱਕੀ ਜਾਂਦਾ। ਚੱਲ ਖਰਚਾ ਤਾਂ ਘਟੂ, ਨਵੀਂ ਲਿਆ ਮੂੰਹ ਤਾਂ। ਪਹਿਲਾਂ ਤਾਂ ਸਾਰਾ ਧੰਨਵਾਦ ਸਾਡੀ ਵੀਡੀਓ ਐਂਡ ਤੱਕ ਦੇਖਣ ਲਈ। ਅਤੇ ਵੀਰੇ ਇਸ ਵੀਡੀਓ ਨੂੰ ਮਤਲਬ ਕਿ ਮੰਗਲਵਾਰ ਨੂੰ ਪਾਉਣ ਦੀ ਇਹ ਦਿੱਕਤ ਸੀਗੀ ਵੀ ਸਾਡੀ ਨਾ ਪਹਿਲਾਂ ਵੀਡੀਓ ਡਿਲੀਟ ਹੋ ਗਈ ਸੀਗੀ, ਉਹ ਵਾਇਰਸ ਕਰਕੇ ਸਾਰੇ ਜਿਹੜੀ ਵੀਡੀਓ ਬਣਾਈ ਹੋਈ ਸੀਗੀ ਐਤਵਾਰ ਨੂੰ ਅਪਲੋਡ ਕਰਨੀ ਸੀਗੀ, ਪਰ ਉਹ ਸਾਰੀ ਵੀਡੀਓ ਡਿਲੀਟ ਹੋਈ, ਫਿਰ ਦੁਬਾਰੇ ਬਣਾਈ ਹੋਈ ਹੈ, ਸੈਕਿੰਡ ਟਾਈਮ ਆ ਵੀਡੀਓ ਸਾਰੀ ਸ਼ੂਟ ਕੀਤੀ ਹੈਗੀ। ਅਤੇ ਵੀਰੇ ਇਹ ਜਿਹੜੀ ਸਾਡੀ ਵੀਡੀਓ ਹੈਗੀ ਇਹ ਚੇਤਕ ਵਰਸਿਸ ਬੁਲਟ ਦਾ ਅਗਲਾ ਪਾਰਟ ਹੈਗਾ, ਅਤੇ ਉਹ ਵੀਡੀਓ ਸਾਡੇ ਮਿਲਣ ਜਾਣ ਵਾਲੀ ਹੈ। ਉਹਨੂੰ ਬਾਈ ਵੱਧ ਤੋਂ ਵੱਧ ਪਿਆਰ ਦਿਓ, ਉਹਨੂੰ 6-6 ਮੀਲਾਂ ਨੂੰ ਟਰਪਾਓ, ਅਤੇ ਇਹ ਵੀਡੀਓ ਨੂੰ 6-6 2-3 ਮੀਲਾਂ ਨੂੰ ਟਪਾ ਦਿਓ ਬਾਈ, ਇੰਨਾ ਤਾਂ ਕਰਪਣੀ ਚਾਹੀਦੀ। ਬਾਕੀ ਬਾਈ ਹੁਣ ਇੱਦੋਂ ਵੱਧ ਸੋਹਣੀ ਤੋਂ ਸੋਹਣੀ ਵੀਡੀਓ ਹਾਂ ਬਾਈ, ਅੱਗੇ ਹੁਣ ਲਾ ਲਓ ਵੀ ਕੋਈ ਵੀ ਇਹੋ ਜਿਹਾ ਮਤਲਬ ਕਿ ਮਾੜੀ ਮੋਟੀ ਚੀਜ਼ ਸਿੱਟਣੀ ਹੈਗੀ, ਜਦੋਂ ਸਿੱਟਾਂਗੇ ਹੁਣ ਵਧੀਆ ਬੰਬ ਸਿੱਟਾਂਗੇ ਹਰੇਕ ਐਤਵਾਰ ਆਇਆ ਕਰੂ ਬਾਈ, ਹੁਣ ਵੀਡੀਓ ਹਰੇਕ ਐਤਵਾਰ, ਹੁਣ ਕੋਈ ਵੀ ਹਫ਼ਤਾ ਖਾਲੀ ਲੰਘਣਾ ਹੈਗਾ। ਬਾਕੀ ਬਾਈ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਕਰੋ, ਜਿਹੜੇ ਮੇਰੇ ਵੀਰ ਵੀਡੀਓ ਲੈ ਕੇ ਸਾਰੇ ਸ਼ੇਅਰ ਕਰਿਆ ਕਰੋ, ਇੱਥੋਂ ਕਰਿਆ ਕਰੋ ਸ਼ੇਅਰ। ਹਾਂ ਸਾਰੇ ਬਾਈ ਦਿਲ ਤੋਂ ਸ਼ੇਅਰ ਕਰਿਆ ਕਰੋ, ਜਿਹੜੇ ਸਾਡੇ ਵੀਰ ਭੈਣ ਸਾਰੀ ਵੀਡੀਓ ਦੇਖਦੇ ਨੇ ਦਿਲ ਤੋਂ ਸ਼ੇਅਰ ਕਰਿਆ ਕਰੋ ਬਾਈ ਸਾਰੇ। ਓਕੇ ਜੀ, ਧੰਨਵਾਦ।